अपने करम साहेब स्यों मन मानिया
ਪਵਿੱਤਰ ਗੁਰੂ ਦੇ ਵਿੱਚ ਬਿਰਾਜਮਾਨ ਬਾਬਾ ਸਰਵਨ ਸਿੰਘ ਜੀ, ਡਾਕਟਰ ਬੀਬੀ ਉਪਿੰਦਰਜੀਤ ਕੌਰ ਜੀ, ਸਾਬਕਾ ਖਜ਼ਾਨਾ ਮੰਤਰੀ ਪੰਜਾਬ ਸਰਕਾਰ ਅਤੇ ਹੋਰ ਰਿਸ਼ਤੇਦਾਰ, ਭੈਣ ਭਰਾ, ਸਾਕ ਸੰਬੰਧੀ, ਸਾਡੇ ਸਤਿਕਾਰਯੋਗ ਚਾਚਾ ਜੀ ਨੂੰ ਉਹਨਾਂ ਦੀ ਅੰਤਿਮ ਅਰਦਾਸ ਦੇ ਸਮੇਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਸਾਡੇ ਵੀਰ ਸਟੇਟ ਸਕੱਤਰ ਜੀ ਨੇ ਦੱਸਿਆ, ਇਹ ਸ਼ਖਸੀਅਤ ਬਾਰੇ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ। ਸਾਡੇ ਸਤਿਕਾਰਯੋਗ ਚਾਚਾ ਜੀ ਬਹੁਤ ਹੀ ਉੱਚ ਪਾਏ ਦੀ ਸ਼ਖਸੀਅਤ ਦੇ ਮਾਲਕ ਸੀ ਅਤੇ ਇਸ ਇਲਾਕੇ ਵਿੱਚ ਬੜੇ ਵਧੀਆ ਪੰਚਾਇਤੀ ਦੇ ਤੌਰ 'ਤੇ ਜਾਣੇ ਜਾਂਦੇ ਸੀ। ਹਰ ਇੱਕ ਗੱਲ ਨੂੰ ਬੜੇ ਤਰੀਕੇ ਨਾਲ ਸਮਝਾਉਣਾ ਅਤੇ ਹਰ ਇੱਕ ਨੂੰ ਆਪਣਾ ਦਾਨ ਲੈਣਾ, ਇਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਗੁਣ ਸੀ। ਜਥੇਦਾਰ ਕਰਤਾਰ ਸਿੰਘ ਜੀ ਹੋਰਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ। ਆਪਾਂ ਸਾਰੇ ਹੀ ਉਸ ਮਹਾਨ ਸ਼ਖਸੀਅਤ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ, ਜਿਹੜੇ ਸਾਨੂੰ ਸਾਰਿਆਂ ਨੂੰ ਕੁਝ ਦਿਨ ਪਹਿਲਾਂ ਵਿਛੋੜਾ ਦੇ। ਜਥੇਦਾਰ ਜਗਤਾਰ ਸਿੰਘ ਜੀ ਬਾਰੇ ਕਾਫੀ ਕੁਝ ਕਿਹਾ ਗਿਆ ਕਿ ਉਹਨਾਂ ਨੇ ਇਸ ਨਗਰ ਦੇ ਬਤੌਰ ਸਰਪੰਚ ਵੀ ਸੇਵਾ ਕੀਤੀ, ਆਪਣੇ ਬੱਚਿਆਂ ਨੂੰ ਵਧੀਆ ਤਾਲੀਮ ਦਿੱਤੀ ਹੈ, ਆਪਣੇ ਭਰਾਵਾਂ ਨੂੰ, ਆਪਣੇ ਭਤੀਜਿਆਂ ਨੂੰ ਚੰਗੀ ਸ਼ਿਕਸ਼ਾ ਦੇ ਕੇ ਸਮਾਜ ਵਿੱਚ ਗੁਜ਼ਰਨ ਦੀ ਜਾਚ ਸਿਖਾਈ ਹੈ। ਸੱਚੇ ਜਗ ਦਰਸਨਾ ਸੱਚੇ ਮਾਏ ਸਮਾਏ, ਨਾਨਕ ਬਿਨ ਸਤਿਗੁਰ ਸੱਚ ਨ ਪਾਈਐ, ਮਨਮੁਖ ਭੁੱਲੇ ਜਾਹੇ। ਬਾਬੀਆ ਪ੍ਰਿਉ ਪ੍ਰਿਉ ਕਰੇ ਜੰਗਤ ਪ੍ਰੇਮ ਪਿਆਰ, ਗੁਰ ਮਿਲੇ ਸੀਤਲ ਜਲ ਪਾਇਆ, ਸਾਧੂ ਪਨਵਾਰਨ ਹਾਰ ਤੇ ਚਾਰੇ ਕੁੰਡਾਂ ਝੋਕ ਵਸਦਾ, ਬੂੰਦ ਪਵੇ ਸਹਿ ਸੁਭਾਏ। ਜਾਰੀ ਤੇ ਸਭ ਉਪਜਾ, ਗੰਜਰ ਪਿਆਸ ਨ ਜਾਏ, ਨਾਨਕ ਹਰ ਜਲ ਜਨ ਪੀਆ ਤੇ ਭੂਖ ਨ ਲਾਗੇ ਆਏ। ਬਾਬੀਆ ਤੂੰ ਸਹਿਜ ਬੋਲ, ਸੱਚੇ ਸਤਿ ਸੁਭਾਏ, ਸਭ ਤੇਰੇ ਨਾਲ ਹੈ, ਸਭ ਗੁਰਦੀਆ ਦਿਖਾਏ। ਚਿਮ ਚਮ ਅੰਮ੍ਰਿਤ ਵਸਦਾ, ਤਿੰਨਾ ਭੁੱਖ ਸਭ ਜਾਏ, ਕੂਕ ਪੁਕਾਰ ਨ ਹੋਈ, ਜੋਤੀ ਜੋਤ ਮਲਾਏ। ਨਾਨਕ ਸੁਖ ਸਵਨ ਸਵਾਗਣੀ, ਸੱਚੇ ਨਾਮ ਸਮਾਏ, ਧਰੋਂ ਖਸਮ ਭੇਜਿਆ, ਸੱਚੇ ਹੁਕਮ ਪਟਾਏ, ਇੰਦ ਵਰਸੇ ਦਇਆ ਕਰ, ਗੂੜੀ ਸ਼ਬਰ ਲਾਏ ਫੁੱਲ ਲਾਏ। ਨਾਨਕ ਨਾਮ ਮਨ ਵਸੇ ਅਰਦਰਗ ਲੈ ਛਡਾਏ, ਬਾਬੀ ਦਾ ਸਗਲੀ ਧਰਤੀ ਜੇ ਕਰਮ ਲਿਆ, ਜਲ ਪਾਈ ਐ ਚੁੱਕੇ ਭੂਖ ਪਿਆਸ। ਜੋਗਨਾ ਭਗਵੀ ਕੰਪਣੀ, ਜੋਗਨ ਮੈਲੇ ਵੇਸ, ਨਾਨਕ ਘਰ ਬੈਠਿਆ ਜੋਗ ਪਾਈਆ, ਸਤਿਗੁਰ ਕੈ ਉਪਦੇਸ਼। ਚਾਰੇ ਕੁੰਡਾ ਜੇ ਪਵੇ, ਵੇਦ ਬਣੇ ਜੁਗਚਾਰ, ਨਾਨਕ ਸਾਚਾ ਭੇਟ ਹਰ ਮਨ ਵਸੈ, ਪਾਵੇ ਮੁਖ ਦੁਆਰ।
नानक हुकम वत खसम का मत पवि फिर चल चित मन मुखसम कर दोती सुख के पुछ मित गुर मुख सौ कर दोस्ती सतगुर सौ लाए चित जमर मर का मूल कटिया दसक होई मित भुलिया नानक सबर मरो दस बीस
जगदाता सोए भक्त वचन ते लोए जियो गुरु शब्द समावे हर पाणा गुरु पाया गुरु जावे यात्रा पाद जियो सतगुर करे हर पै बेनती मेरी पैज रखो अरदास जियो पैज रखो अर्जन हकेरे हर देव नाम निरंजन अंत चल दिया बेली जमदूत का निकंजन सतगुर भाणे अपना मैं परिवार सदाया मत मैं पिछे कोई रोवसी सो मैं मूल न पाया मित पहजे मित बिकसाज मित की पैज भावे तुसी विचार देखो पुत भाई यार सतगुरु पहनावे श्री राम दा पैरी पाया अंत सतगुर बोलिया मैं पिछे कीर्तन करो निर्वाण जियो किस गोपाल पंडित सद्यो हर हर कथा पढ़े पुराण जियो हर कथा पढ़ी हर नाम सुनिया बेबान हर रंग गुर पावे पिंड पतल किरंत सब जगत पैरी पाए जियो मनोजिया वाधाइया रतन परिवार परिया शब्द गावड़े आइया शब्द गावरी केरा मन जिनी वसाया कह नानक आनंद हुआ सतगुरु मैं पाया हे मन मेरे तू सरारो अरनाले अरनार सुख मन वसारे कह नानक मन मेरे सरारो अरनाले साचे साहिबा ज्ञान कर तेरा करता तेरा सब किश है जिस दे सब पावे सरा सुसला तेरे नाम मन वसावे नाम वाहिगुरु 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 इन्ने ताप निवारण हारा दुख हंता सुख रास ताको गगना को लागे जागे प्रभ आगे अरदास एका ओंकार श्री वाहिगुरु जी की फतेह श्री भगवती जी सहाय वार श्री भगवती जी के पाशाह दसवे प्रथम भगवती सुमन कै गुरु नानक लंकियाए तिरंगत गुरते अमरदास रामदास सहाय अर्जुन हर गोविंद सुमन श्री हराय श्री हर कृष्ण त्याई है जिस रुखे सब दुख जाए देख बहादुर सिमरिया कर नंद दया बताए सब थाई हुए सहाय दसवें पातशाह साहब श्री गुरु गोविंद सिंह साहब जी प्यारिया सचारिया की कमाई का ध्यान धरके बोला जी जिन्ना सिंघा सिंघणिया धर्म हीत शीस दिते बंद बंद कटवाए कोकड़िया लहाइया चरकड़िया ते चढ़े दानारा नाल चिरवाए गए गुरुद्वारिया की सेवा प्रथम है सरबत खालसा जी की अरदास है जी सरबत खालसा जी को वाहेगुरु वाहेगुरु खालसा जी साहब तां तार प्यारा तू देख के फते गर्व के साच सिक्का नू सिक्के दान केस दान रहत दान विवेक दान साह दान भरोसा दान दाना सिर दान नाम दान श्री अमृतसर साहब जी दे दर्शन चनार चौंकिया झंडे गूंगे जुग जुग टल धर्म का जयकार बोलो जी सिक्का दा मानीवा मत उचे मत बाती माणिया दे मान नेताणिया दे तान न्योटिया दे ओट धन धन श्री गुरु नानक देव जी महाराज धन धन गुरु गोविंद सिंह जी महाराज धन धन श्री गुरु ग्रंथ साहिब जी महाराज आप जी दे पवित्र चरणा कमलां पास अरदास बेनती है जी परवान करनी आप जी दी गुरबाणी दे फरमान जिहा चीरी लिखिया
ਇਹਾ ਹੁਕਮ ਕਮਾਈ ਕੱਲੇ ਆਵੇ ਨਾਨਕਾ ਸੱਜੇ ਉੱਤੇ ਜਾਏ ਜੇ ਮਹਾਂਵਾਕਾ ਅਨੁਸਾਰ ਆਪ ਜੀ ਦੇ ਦਰੋ ਕਰੋ ਵਰਸਾਏ ਸੇਵਕ ਭਾਈ ਜਗਤਾਰ ਸਿੰਘ ਜੀ ਜਿੰਨੀ ਆਪ ਜੀ ਸਵਾਸਾਂ ਦੀ ਪੂਜੀ ਦੇ ਤੇ ਇਸ ਨਾਸਵਾਨ ਸੰਸਾਰ ਤੇ ਭੇਜਿਆ ਸੀ ਉਸ ਨੂੰ ਭੁੱਖ ਕਰਕੇ ਅਕਾਲ ਚਲਾਣਾ ਕਰ ਗਿਆ ਸਨ ਉਹਨਾਂ ਦੇ ਰੂਹ ਦੇ ਨਿਮਿਤਾ ਉਹਨਾਂ ਦੇ ਸਾਰੇ ਪਰਿਵਾਰ ਵੱਲੋਂ ਆਪ ਜੀ ਦਾ ਸਰੂਪ ਆਪਣੇ ਗ੍ਰਹਿ ਵਿਖੇ ਧਿਆਨ ਕਰਕੇ ਧੁਰਤੀ ਬਾਣੀ ਆਏ ਤੇ ਸਗਲੇ ਚਿੱਤ ਮਟਾਈ ਜੀ ਦੇ ਸ੍ਰੀ ਅਖੰਡ ਪਾਠ ਸਾਹਿਬ ਸ੍ਰੀ ਜਪਜੀ ਸਾਹਿਬ ਜੀ ਦੇ ਪਾਠਾਂ ਸਮੇਤ ਪਰਸੋਂ ਦੇ ਰੋਜ਼ ਤੋਂ ਲੈ ਕਰਕੇ ਪ੍ਰਾਰੰਭ ਕਰਵਾਏ ਸਨ ਆਪ ਜੀ ਦੀ ਮਹਾਨ ਬਖਸ਼ੀ ਕਿਰਪਾ ਹੋਈ ਪਾਠ ਆਦ ਤੋਂ ਮੱਧ ਮੱਧ ਤੋਂ ਅੰਤ ਸੰਪੂਰਨ ਭੋਗ ਪਾਏ ਗਏ ਇਸ ਸਮੇਂ ਦੌਰਾਨ ਆਪ ਜੀ ਦੇ ਪਾਠੀ ਬੱਚਿਆਂ ਤੋਂ ਆਪ ਜੀ ਦੀ ਉੱਚੀ ਸੁੱਚੀ ਪਵਿੱਤਰ ਬਾਣੀ ਪੜ੍ਹਦਿਆਂ ਤੋਂ ਸੇਵਕ ਪਰਿਵਾਰ ਤੋਂ ਸਰਵਣ ਕਰਦਿਆਂ ਸੇਵਾ ਕਰਦਿਆਂ ਤੋਂ ਹੋਈਆਂ ਭੁੱਲਾਂ ਦੇ ਮਾਫ਼ੀ ਬਖਸ਼ੇ ਕਰਨੀ ਅੱਗੇ ਤੋਂ ਸ਼ੁੱਧ ਬਾਣੀ ਪੜ੍ਹਨ ਤੇ ਸ਼ੁੱਧ ਸੇਵਾ ਕਰਨ ਦੇ ਬਲ ਬਖਸ਼ਿਸ਼ ਕਰਨੇ ਆਪ ਜੀ ਨੇ ਐਸੀ ਰਹਿਮਤ ਕਿਰਪਾ ਕਰਨੀ ਆਉਣ ਵਾਲੇ ਸਮੇਂ ਵਿੱਚ ਆਪ ਜੀ ਦੀ ਬਾਣੀ ਇੱਕ ਮਨ ਚਿੱਤ ਹੋ ਕੇ ਪੜ੍ਹੀ ਸੁਣੀ ਗਾਵੀ ਜਾ ਸਕੇ ਐਸੀ ਰਹਿਮਤ ਕਿਰਪਾ ਕਰਨੀ ਉਸ ਸ੍ਰੀ ਰੂਹੀ ਰੂਹ ਨੂੰ ਆਪਣੇ ਸੰਨਾਵਾਸ ਨਿਵਾਸ ਸਥਾਨ ਬਖਸ਼ਿਸ਼ ਕਰਨਾ ਕਰਕੇ ਪਹਿਨਾਏ ਗਏ ਆਪ ਜੀ ਨੇ ਅੰਗੀਕਾਰ ਕਰਨੇ ਇਸੇ ਤਰ੍ਹਾਂ ਸੇਵਕ ਪਰਿਵਾਰ ਦੇ ਲੋਕ ਮਨੋਕ ਸਹਿਜੇ ਕਰਨੇ ਇੱਕ ਪਦ ਪਰਦੇ ਟੱਕਣੇ ਆਪ ਜੀ ਦੀਆਂ ਬਖਸ਼ੀਆਂ ਹੋਈਆਂ ਰਸਾਂ ਬਸਾਂ ਵਿੱਚੋਂ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਸਜਾ ਕੇ ਹਾਜ਼ਰ ਕੀਤੀ ਗਈ ਆਪ ਜੀ ਦੀ ਦੇਗ ਸਜਾਉਂਦਿਆਂ ਤੋਂ ਹੋਈਆਂ ਭੁੱਲਾਂ ਦੀ ਮਾਫ਼ੀ ਬਖਸ਼ੀ ਕਰਨੀ ਜਿਨ੍ਹਾਂ ਖਜ਼ਾਨਿਆਂ ਵਿੱਚੋਂ ਰਸਾਂ ਬਸਾਂ ਆਈਆਂ ਖਜ਼ਾਨੇ ਭਰਪੂਰ ਕਰਨੇ ਕਾਲ ਕੰਟਕ ਦੂਰ ਕਰਨੇ ਕਮਾਈਆਂ ਵਿੱਚ ਵਾਧੇ ਬਖਸ਼ੀ ਕਰਨੇ ਆਪ ਜੀ ਕਰੋ ਕਿਰਪਾ ਅਨਕ ਪ੍ਰਕਾਰ ਭੋਜਨ ਬਹੁ ਕੀਏ ਬਹੁ ਵਿੰਜਨ ਵਸਾਏ ਕਰੀ ਪਾਸਾ ਪਵਿੱਤਰਾ ਲਾਵੋ ਭੋਗਾ ਲਾਏ ਲੱਗਿਆ ਹੋਇਆ ਭੋਗ ਸ਼ੀਤਲ ਪ੍ਰਸਾਦ ਸਾਧ ਸੰਗ ਜੀ ਦਾ ਸ਼ੀਤਲ ਪ੍ਰਸ਼ਾਦ ਛਕੇ ਆਪ ਜੀ ਦਾ ਨਾਮ ਸਤਨਾਮ ਵਾਹਿਗੁਰੂ ਵਾਹਿਗੁਰੂ ਜਪੇ ਬੇਅੰਤ ਮਾਇਆ ਦੇ ਗੱਬੇ ਹਾਜ਼ਰ ਕੀਤੇ ਗਏ ਜਿਨ੍ਹਾਂ ਖਜ਼ਾਨਿਆਂ ਵਿੱਚੋਂ ਮਾਇਆ ਹੀ ਖਜ਼ਾਨੇ ਭਰਪੂਰ ਕਰਨੇ ਕਾਲ ਕੰਟਕ ਦੂਰ ਕਰਨੇ ਕਮਾਈਆਂ ਵਿੱਚ ਵਾਧੇ ਬਖਸ਼ਿਸ਼ ਕਰਨੇ ਉਸ ਸ੍ਰੀ ਹੋਈ ਰੂਹ ਦੇ ਨਿਮਿਤ ਸੁਨਿਆਰੀ ਵਸਤਾਂ ਹਾਜ਼ਰ ਕੀਤੀਆਂ ਗਈਆਂ ਉਸ ਦਾ ਭਾਵ ਬਾਲ ਉਸ ਰੂਹ ਨੂੰ ਬਖਸ਼ਿਸ਼ ਕਰਨਾ ਭੋਗ ਦੇ ਸਮੇਂ ਬੇਅੰਤ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਹਾਜ਼ਰੀਆਂ ਪ੍ਰਵਾਨ ਕਰਨੀਆਂ ਤਿਲ ਫੁੱਲ ਪਟਾਵਾਂ ਆਪਣੇ ਦਰ ਤੇ ਪ੍ਰਵਾਨ ਕਰਨੀਆਂ ਸਭ ਦੇ ਪਰਿਵਾਰ ਸੁੱਖ ਸ਼ਾਂਤੀ ਬਖਸ਼ਿਸ਼ ਕਰਨੀ ਆਪ ਜੀ ਦੇ ਦਰੋਂ ਕਰੋ ਦੇ ਰੋਗਤਾ ਚਰਨ ਕਮਲਾਂ ਦਾ ਪਿਆਰ ਬਾਣੀ ਬਾਣੇ ਦਾ ਪਿਆਰ ਨਿਤਨਿਮ ਦੀਆਂ ਦਾਤਾਂ ਬਖਸ਼ਿਸ਼ ਕਰਨੀਆਂ ਆਪ ਜੀ ਕਰੋ ਕਿਰਪਾ ਆਪਣੇ ਮਖਾਰ ਬਿੰਦ ਵਿੱਚੋਂ ਪਵਿੱਤਰ ਹੁਕਮਨਾਮੇ ਦੀ ਦਾਤ ਬਖਸ਼ ਕੇ ਸੰਗਤਾਂ ਨੂੰ ਕਰਤਾਰਥ ਕਰੋ ਤੇ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ੋ ਸਿੱਖ ਪੜ੍ਹਦੇ ਸੁਣਦੇ ਸੁਰਬੱਤ ਲਾਏ ਬੰਦ ਹੋਵਣ ਸਹੀ ਪਿਆਰੇ ਮੇਲ ਜਿੰਨਾ ਮਿਲਿਆ ਤੇਰਾ ਨਾਮ ਜਪਿਆਵੇ ਨਾਨਕ ਨਾਮ ਚੜ੍ਹਦੀ ਕਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਨਾ ਅਭਿਆਜ ਕਰੇਗਾ ਖਾਲਸਾ ਕੀ ਰਹੇ ਨਾ ਕੋਈ ਵਾਹਿਗੁਰੂ ਸਾਹਿਬ ਜੀ ਜੈਠ ਸਰੇ ਮਹੱਲਾ ਪੰਜਵਾਂ ਕੋਈ ਜਨ ਹਰਿ ਸਿਉ ਦੇਵੈ ਜੋਰ ਚਰਨ ਗੋਬ ਕੋ ਸੁਭ ਰਸਨਾ ਦੀਜੇ ਪ੍ਰਾਣ ਅਕੋਰ ਮਨ ਤਨ ਨਿਰਮਲ ਕਰਤ ਕਿਆਰ ਹਰ ਸਿੰਚ ਸੁਧਾ ਸੰਜੋਰ
ਜਥੇਦਾਰ ਜਗਤਾਰ ਸਿੰਘ ਜੀ ਇਹਨਾਂ ਦੀ ਅੰਤਮ ਅਰਦਾਸ ਵਿੱਚ ਆਪ ਜੀ ਜੁੜੇ ਹੋ। ਦੇਖੋ ਗੁਰੂ ਪਿਆਰਿਓ, ਸਿਆਣੇ ਲੋਕ ਕਹਿੰਦੇ ਨੇ ਕਿ ਕਿਸੇ ਬਗੀਚੇ ਦੇ ਮਾਲੀ ਤੋਂ ਕਿਸੇ ਮਾਲੀ ਦਾ ਪਤਾ ਲਾਉਣਾ ਹੋਵੇ ਨਾ ਕਿ ਮਾਲੀ ਕਿੰਨਾ ਕੁ ਸਿਆਣਾ ਹੈ, ਕਿੰਨਾ ਕੁ ਸੁਘੜ ਹੈ, ਕਿੰਨਾ ਕੁ ਸੂਝਵਾਨ ਹੈ, ਉਹਦੀ ਬਗੀਚੀ ਤੋਂ ਪਤਾ ਲੱਗ ਜਾਂਦਾ ਹੈ। ਕਿਉਂਕਿ ਉਹਨੇ ਬਗੀਚੀ ਦੀ ਪੂਰੀ ਤਰਤੀਬ ਦੇ ਵਿੱਚ ਬਣਾਈ ਹੁੰਦੀ ਹੈ। ਇਸ ਤਰ੍ਹਾਂ ਜੇ ਮੈਂ ਆਪ ਜੀ ਨੂੰ ਕਹਾਂ ਕਿ ਜਥੇਦਾਰ ਜਗਤਾਰ ਸਿੰਘ ਜੀ ਕਿੰਨੇ ਕੁ ਗੁਰਮੁਖ ਸੀ, ਕਿੰਨੇ ਕੁ ਗੁਰੂ ਦੇ ਆਸ਼ਿਰ ਅਤੇ ਗੁਰੂ ਦੇ ਰਾਹ 'ਤੇ ਚੱਲਣ ਵਾਲੇ ਸੀ, ਉਹ ਆਪ ਜੀ ਹੁਣੇ ਹੁਣੇ ਨੰਨੀਆਂ ਜਿਹੀਆਂ ਛੋਟੀਆਂ ਛੋਟੀਆਂ ਬੱਚੀਆਂ ਦੇ ਕੋਲ ਆਪ ਜੀ ਸ਼ਬਦ ਸਰਵਣ ਕਰ ਰਹੇ ਸੀ। ਇਹ ਉਹਨਾਂ ਦੇ ਖੂਨ ਦਾ ਇੱਕ ਕਤਰਾ ਹੈ। ਗੁਰੂ ਨੇ ਦੇਖੋ ਇੱਥੋਂ ਪਤਾ ਲੱਗਦਾ ਹੈ ਕਿ ਉਹਨਾਂ ਦਾ ਜਿਹੜਾ ਗੁਰਮੁਖਤਾਈ ਦਾ ਜੀਵਨ ਸੀ ਉਹ ਕਿੰਨਾ ਉੱਚਾ ਸੁੱਚਾ ਸੀ। ਉਹਨਾਂ ਦੇ ਵਿੱਚ ਜੇ ਅਸੀਂ ਦਲੇਰੀ ਦੀ ਗੱਲ ਕਰੀਏ, ਅਡੋਲਤਾ ਦੀ ਗੱਲ ਕਰੀਏ, ਦੇਖੋ ਪਿਆਰਿਓ ਮੈਂ ਗੁਰੂ ਦੀ ਹਜ਼ੂਰੀ ਦੇ ਵਿੱਚ ਇਹ ਗੱਲ ਕਹਿ ਰਿਹਾ ਹਾਂ ਕਿਉਂਕਿ ਮੈਂ ਬੜਾ ਨੇੜੇ ਹੋ ਕੇ ਦੇਖਿਆ ਉਹਨਾਂ ਬਜ਼ੁਰਗਾਂ ਨੂੰ। ਉਹਨਾਂ ਦੀ ਅਡੋਲਤਾ ਦੀ ਜੇ ਗੱਲ ਕਰੀਏ ਨਾ, ਉਹਨਾਂ ਦੇ ਜੀਵਨ ਦੇ ਵਿੱਚ ਬੜੀਆਂ ਸਾਹ ਸਤੀਆਂ ਆਈਆਂ, ਬੜੇ ਦੁੱਖ ਉਹਨਾਂ ਨੇ ਝੱਲੇ ਨੇ, ਪਰ ਮੈਂ ਸਮਝਦਾ ਕਿ ਇਹ ਜਿਹੜੀ ਅਡੋਲਤਾ ਸੀ ਉਹਨਾਂ ਨੂੰ ਗੁਰੂ ਤੋਂ ਜਾਂ ਗੁਰੂ ਦੇ ਜਨਾਂ ਤੋਂ, ਕਿਉਂਕਿ ਸੰਤਾਂ ਮਹਾਂਪੁਰਸ਼ਾਂ ਦੀ ਉਹ ਹਰ ਵਕਤ ਸੰਗਤ ਦੇ ਵਿੱਚ ਰਹਿੰਦੇ ਸੀ, ਇਹ ਉਹਦੀ ਬਦੌਲਤ ਉਹਨਾਂ ਦੇ ਵਿੱਚ ਜਿਹੜੀ ਅਡੋਲਤਾ ਸੀ। ਨਹੀਂ ਵੀ ਸੱਚ ਜਾਣ ਲਓ, ਅਸੀਂ ਦੁਨਿਆਵੀ ਜੀਵ ਮਿੰਟ ਦੇ ਵਿੱਚ ਡੋਲ ਜਾਂਦੇ ਹਾਂ ਪਿਆਰਿਓ, ਐਸਾ ਦੁੱਖ ਦੇਖੋ ਆਪ ਜੀ ਨੇ ਦੇਖਿਆ ਸੁਣਿਆ ਹੈ ਸਭ ਨੇ, ਨੌਜਵਾਨ ਪੁੱਤਰ ਉਹਨਾਂ ਦਾ ਉਹਨਾਂ ਦੀ ਅੱਖਾਂ ਦੇ ਸਾਹਮਣੇ ਉਹਨਾਂ ਨੂੰ ਛੱਡ ਗਿਆ ਸੀ। ਇਹ ਅਡੋਲਤਾ ਉਹਨਾਂ ਨੂੰ ਕਿੱਥੋਂ ਮਿਲੀ? ਆਹ ਜਿਹੜੀ ਸੰਗਤ ਕਰਦੇ ਸੀ ਮਹਾਂਪੁਰਸ਼ਾਂ ਨੂੰ, ਮਹਾਂਪੁਰਸ਼ਾਂ ਦੀ ਸੰਗਤ ਦੇ ਵਿੱਚੋਂ ਉਹਨਾਂ ਨੂੰ ਇਹ ਗੁਣ ਮਿਲਿਆ ਅਡੋਲਤਾ ਦਾ, ਸਹਿਜ ਪੂਰੇ ਦਾ। ਮਹਾਂਪੁਰਸ਼ ਇੱਕ ਪੌੜੀ ਹੁੰਦੇ ਨੇ ਪਿਆਰਿਓ ਜਿਹੜੀ ਸਾਨੂੰ ਗੁਰੂ ਦੇ ਨਾਲ ਮਿਲਾਉਂਦੀ ਹੈ। ਮਹਾਂਪੁਰਸ਼ਾਂ ਦੇ ਪ੍ਰਭਾਏ ਸਤਿਗੁਰ ਪਾਤਸ਼ਾਹ ਜੀ ਦੀ ਬਾਣੀ ਦੇ ਵਿੱਚ ਸ਼ਬਦ ਹੈ, ਸੰਤ ਲੋਕੋ ਪੂੰਜੀ ਸੌਂਪੀ ਤਾਂ ਪੁੱਤਰਿਆ ਮਨ ਕਾ ਧੋਖਾ, ਧਰਮ ਰਾਏ ਅੱਜ ਕਹਾਂ ਕਰੇ ਗੁਰਦੋ ਪਾਟਿਓ ਸਭਰੋ ਦੇਵਤਾ। ਮਹਾਂਪੁਰਸ਼ਾਂ ਦੀ ਸੰਗਤ ਜਿਹੜੀ ਹੈ ਨਾ, ਐਸੀ ਅਡੋਲਤਾ ਬਖਸ਼ਿਸ਼ ਕਰ ਦਿੰਦੀ ਹੈ, ਐਸੀ ਸਾਡੇ ਅੰਦਰ ਸਪਿਰਟ ਭਰ ਦਿੰਦੀ ਹੈ, ਸਾਡੇ ਅੰਦਰ ਤਾਕਤ ਭਰ ਦਿੰਦੀ ਹੈ ਕਿ ਅਸੀਂ ਵੱਡੇ ਤੋਂ ਵੱਡੇ ਦੁੱਖ ਦਾ ਸਾਹਮਣਾ ਵੀ ਕਰ ਜਾਂਦੇ ਹਾਂ ਪਿਆਰਿਓ। ਇਸ ਸੰਗਤ ਦੇ, ਇਹ ਮਹਾਂਪੁਰਸ਼ਾਂ ਦੀ ਸੰਗਤ ਦੀ ਨਿਸ਼ਾਨੀ ਹੈ। ਸੋ ਆਓ ਐਸੇ ਹੀ ਮਹਾਨ ਆਤਮਾ ਸੇਵਾ ਦੇ ਪੁੱਤ ਜੀ ਮੈਂ ਕਹਿ ਦਊਂ ਨਾ, ਇਹਦੇ ਵਿੱਚ ਕੋਈ ਅਰਥ ਪਤਨੀ ਨਹੀਂ ਹੈ, ਕਿਉਂਕਿ ਹਮੇਸ਼ਾ ਹੀ ਉਹ ਆਪਣੇ ਰੁਝੇਵਿਆਂ ਤੋਂ ਉੱਪਰ ਉੱਠ ਕੇ ਨਾ ਸੰਤਾਂ ਮਹਾਂਪੁਰਸ਼ਾਂ ਦੀ ਸੇਵਾ ਦੇ ਵਿੱਚ ਹਮੇਸ਼ਾ ਤਤਪਰ ਰਹਿਣ ਵਾਲੇ ਵਿਅਕਤੀ ਸੀ। ਸੋ ਐਸੇ ਮਹਾਨ ਵਿਅਕਤੀ ਦੀ ਯਾਦ ਵਿੱਚ ਆਪ ਜੀ ਜੁੜੇ ਹੋ। ਆਓ ਆਪਾਂ ਸਾਰਿਆਂ ਨੇ ਮਿਲ ਕੇ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨੇ ਨੇ। ਬੜੇ ਪਿਆਰ ਦੇ ਨਾਲ ਕਬੀਰ ਸਾਹਿਬ ਜੀ ਦਾ ਪਾਵਨ ਸ਼ਬਦ ਦਾਸ ਨੇ ਆਪ ਜੀ ਨੂੰ ਹੁਣ ਸੁਣਾਉਣਾ ਹੈ। ਕਬੀਰ ਸਾਹਿਬ ਜੀ ਸਾਡੇ ਜੀਵਨ ਦੀ ਬੜੀ ਵੱਡੀ ਸੱਚਾਈ ਸਾਡੇ ਸਾਹਮਣੇ ਰੱਖ ਰਹੇ ਨੇ, ਬੜੀ ਵੱਡੀ ਸੱਚਾਈ। ਪਿਆਰਿਓ ਇਹ ਜਿਹੜਾ ਮਨੁੱਖ ਇਹਨਾਂ ਸਾਰਾ ਜੀਵਨ ਸਮਝਣ ਦਾ ਯਤਨ ਨਹੀਂ ਕਰਦਾ, ਕਿਉਂਕਿ ਆਹ ਜਿਹੜਾ ਸਰੀਰ ਉਹ ਪਰਮੇਸ਼ਰ ਨੇ ਸਾਨੂੰ ਦਿੱਤਾ ਨੇ, ਆਹ ਸਰੀਰ ਦਿੱਤਾ ਇਹਨਾਂ ਸਵਾਸ ਦਿੱਤੇ ਨੇ, ਇਹ ਉਹ ਪਰਮੇਸ਼ਰ ਨੇ ਸਾਡੇ 'ਤੇ ਬਖਸ਼ਿਸ਼ ਕਰਕੇ ਸਾਡੇ 'ਤੇ ਰਹਿਮ ਕਰਕੇ ਸਾਨੂੰ ਬਖਸ਼ੇ ਨੇ। ਕਬੀਰ ਸਾਹਿਬ ਜੀ ਦਾ ਪਾਵਨ ਸ਼ਬਦ ਦਾਸ ਆਪ ਜੀ ਨੂੰ ਸੁਣਾ ਰਿਹਾ ਹੈ। ਕਬੀਰ ਸਾਹਿਬ ਜੀ ਬਖਸ਼ਿਸ਼ ਕਰਦੇ ਨੇ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂੰ, ਮੈਂ ਕਿਆ ਜਾਣੂੰ ਬਾਬਾ ਰੇ ਨੀ ਸੋਚ ਨਹੀਂ ਰਹੀ। ਫਿਰ ਕਹਿੰਦੇ ਉਹ ਜਮਾਂ ਨੇ ਆ ਕੇ ਘੇਰ ਲਿਆ, ਉਹ ਜਮ ਦਾ ਡੰਡਾ ਜਿਹੜਾ ਸੀ ਸਿਰ 'ਤੇ ਆ ਕੇ ਵੱਜਾ, ਅਤੇ ਫਿਰ ਉਸ ਵਕਤ ਸਮਾਂ ਹੀ ਨਹੀਂ, ਕਿਉਂਕਿ ਜੇ ਜਪਣਾ ਹੀ ਨਾ ਪਿਆਰਿਓ ਗੁਰਦੇਵ ਪਾਤਸ਼ਾਹ ਜੀ ਦੀ ਬਾਣੀ ਜਿਹੜੀ ਹੈ ਨਾ, ਉਹ ਸਾਨੂੰ ਇਹੀ ਯਾਦ ਕਰ ਰਹੀ ਹੈ ਕਿ ਤੂੰ ਬੇਸ਼ੱਕ ਇਹ ਨਾ ਸਮਝ ਕਿ ਮੈਂ ਬਚਪਨ ਵਿੱਚ ਹਾਂ, ਜਵਾਨੀ ਵਿੱਚ ਹਾਂ, ਬੁਢਾਪੇ ਵਿੱਚ ਹਾਂ। ਕਹਿੰਦੇ ਹਰ ਸਾਹ ਦੇ ਨਾਲ ਉਹਨੂੰ ਜਪਣਾ ਸ਼ੁਰੂ ਕਰਦੇ, ਕਿਉਂਕਿ ਪਤਾ ਕੋਈ ਨਹੀਂ ਕਦੋਂ ਉਹ ਕਾਲ ਰੂਪੀ ਰਿਸ਼ਤੇ ਦੇ ਤੈਨੂੰ ਆ ਕੇ ਘੇਰ ਲੈਣਾ ਹੈ।
ਤੇ ਕਦਰ ਤੁਹਾਨੂੰ ਆਪਣੇ ਨਾਲ ਲੈ ਜਾਣਾ। ਆਓ ਕਬੀਰ ਸਾਹਿਬ ਜੀ ਦਾ ਪਾਵਨ ਵਚਨ, ਪਾਵਨ ਸ਼ਬਦ, ਕਿਉਂਕਿ ਬਾਣੀ ਜਿਹੜੀ ਹੈ ਸਾਨੂੰ ਜੀਵਨ ਦੀ ਜਾਚ ਪਿਆਰ ਦੱਸਣ ਦਾ ਯਤਨ ਕਰਦੀ ਹੈ ਕਿ ਮਨੋ ਤੂੰ ਆਪਣੇ ਜੀਵਨ ਨੂੰ ਕਿਵੇਂ ਗੁਜ਼ਾਰਨਾ ਹੈ, ਕਿਵੇਂ ਬਸਰ ਕਰਨਾ, ਜੀਵਨ ਜਾਚ ਦੱਸ ਰਹੀ ਹੈ। ਆਓ ਕਬੀਰ ਸਾਹਿਬ ਦੇ ਇਸ ਪਾਵਨ ਸ਼ਬਦ ਦੇ ਵਿੱਚੋਂ ਆਪਾਂ ਸਾਰਿਆਂ ਨੇ ਆਪਣੀ ਜੀਵਨ ਜਾਚ ਸਿੱਖਣੀ ਹੈ। ਪਿਆਰੇ ਬੜੇ ਪਿਆਰ ਨਾਲ ਕਰਮ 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 ਕਰਮ
ਜਿਹੜੇ ਸਰੀਰ ਦੇ ਉੱਤੇ ਜਿਹੜੀ ਦੇਹੀ ਦੇ ਉੱਤੇ ਜੇ ਮਨੁੱਖ ਇੰਨਾ ਮਾਣ ਕਰਦਾ ਹੈ, ਕਈ ਵਾਰ ਹੰਕਾਰ ਕਰਦਾ ਕਿ ਮੈਂ ਸੋਹਣਾ ਬੜਾ ਸੁੰਦਰ ਬੜਾ, ਪਾਤਸ਼ਾਹ ਦੀ ਸੱਚਾਈ ਦੱਸ ਰਹੇ ਨੇ, ਇਹਦਾ ਭੁਲੇਖਾ ਦੂਰ ਕਰ ਰਹੇ ਨੇ ਪਾਤਸ਼ਾਹ ਜੀ, ਕਹਿੰਦੇ ਕਿਰਪੂਤ ਉਹ ਸੁਗੰਧਾ ਪਰਸ ਮਾਨਕ ਦੇ ਮਲੀਣ, ਉਹ ਦੱਸ ਰਿਹਾ ਨੇ ਪਾਤਸ਼ਾਹ ਤੂੰ ਕਹਿੰਦਾ ਮੈਂ ਸੋਹਣਾ ਬੜਾ, ਕਹਿੰਦੇ ਤੂੰ ਤੇ ਮੈਲਾ ਹੀ ਬੜਾ ਹੈ, ਕਹਿੰਦੇ ਤੂੰ ਸਵੇਰੇ ਉੱਠਿਆ ਕਿਰਪੂਤ ਉਹ ਸੁਗੰਧਾ, ਸਵੇਰੇ ਉੱਠਿਆ ਨਹਾ ਧੋ ਕੇ ਕਹਿੰਦੇ ਸੋਹਣੇ ਵਸਤਰ ਪਾਏ ਆਪਣੇ ਸਰੀਰ ਦੇ ਉੱਤੇ, ਕਈ ਤਰ੍ਹਾਂ ਦੇ ਤੂੰ ਸੁਗੰਧੀਦਾਰ ਪਦਾਰਥ ਵੀ ਛਿੜਕੇ, ਅਤਰ ਲਾਇਓ ਪਰਫਿਊਮ, ਅੱਜ ਦੀ ਭਾਸ਼ਾ ਤੁਸੀਂ ਕਹਿੰਦੇ ਨਾ ਪਿਆਰਿਓ, ਕਈ ਤਰ੍ਹਾਂ ਦੇ ਤੂੰ ਪਰਫਿਊਮ ਆਪਣੀ ਬੋਡੀ ਦੇ ਉੱਤੇ ਛਿੜਕੇ ਲਾਏ, ਅਤਰ ਲਾਏ, ਸੁਗੰਧੀਦਾਰ ਪਦਾਰਥ ਲਾਏ, ਕਰਪੂਪ ਕੋਪ ਸੁਗੰਧਾ, ਪਰ ਹੋਇਆ ਕੀ ਕਹਿੰਦੇ ਪਰ ਸਮਾਨਕ ਦੇ ਮਲੀਨ, ਕਹਿੰਦੇ ਉਹ ਸੁਗੰਧੀ ਦੇਣ ਵਾਲੇ ਪਦਾਰਥ ਜਿਹੜੇ ਸੀ ਨਾ, ਜਦੋਂ ਸ਼ਾਮ ਪਈ ਤੇ ਉਹ ਵੀ ਬਦਬੂ ਮਾਰ ਕਹਿੰਦੇ ਇੰਨਾ ਮੈਲਾ ਹੈ, ਉਹ ਵੀ ਮੈਲੇ ਕਰ ਦਿੱਤੇ ਮੈਲਿਆ ਤੂੰ ਤੇ ਇੰਨਾ ਮੈਲਾ ਹੈ, ਐਵੇਂ ਮਾਣ ਕਰੀ ਜਾਂਦਾ ਸਰੀਰ ਦਾ, ਐਵੇਂ ਹੰਕਾਰ ਕਰੀ ਜਾਂਦਾ, ਕੀ ਪਿਆਰੋ ਮਾੜੀ ਜੀ ਕੋਈ ਸਾਡੇ ਸਰੀਰ ਦੇ ਉੱਤੇ ਤਿੱਖੀ ਚੀਜ਼ ਲੱਗ ਜਾਵੇ ਵਿੱਚੋਂ ਖੂਨ ਨਿਕਲਦਾ ਹੈ, ਭਾਵ ਮਿੱਝ ਨਿਕਲਦੀ ਹੈ, ਗੰਧ ਨਿਕਲਦਾ, ਕਹਿੰਦੇ ਤੂੰ ਤੇ ਇੰਨਾ ਮੈਲਾ ਹੈ, ਮਜ਼ਾ ਰੁਦਰ ਦੁਰਗੰਧਾ ਨਾਨਕ ਅੱਠ ਗੁਰਬੇਣ ਅਗਿਆਨੋ, ਕਹਿੰਦੇ ਅਗਿਆਨੀਆਂ ਤੂੰ ਤੇ ਇੰਨਾ ਮੈਲਾ ਹੈ, ਪੈਰਾਂ ਤੋਂ ਲੈ ਕੇ ਸਿਰ ਤੱਕ ਕਹਿੰਦੇ ਤੂੰ ਗੰਧ ਦੇ ਨਾਲ ਭਰਿਆ ਪਿਆ ਹੈ, ਤੇ ਐਵੇਂ ਮਾਣ ਕਰੀ ਜਾਂਦਾ ਹੈ। ਕਬੀਰ ਸਾਹਿਬ ਕਹਿੰਦੇ ਉਹ ਪ੍ਰਵਾਨ ਹੈ ਪਿਆਰਿਓ, ਸਰੀਰ ਸੰਸਾਰ ਦੇ ਉੱਤੇ ਉਹ ਸਰੀਰ ਪ੍ਰਵਾਨ ਹੈ ਜਿਹਨੇ ਸੰਸਾਰ ਦੇ ਉੱਤੇ ਆ ਕੇ ਸੇਵਾ ਤੇ ਸਿਮਰਨ ਕੀਤਾ ਹੈ, ਕਿਉਂਕਿ ਬਿਨ ਸੇਵਾ ਇੱਕ ਹੱਥ ਪੈਰ ਹੋਰ ਨਿਰਭਲ ਕਰਨੀ, ਤਾਂ ਬਾਕੀ ਸਾਰੇ ਕਾਰੋਬਾਰ ਸਾਡੇ ਆਪਣੇ ਬਣਾਏ ਨੇ, ਪਰਮੇਸ਼ੁਰ ਨੇ ਸਾਨੂੰ ਭੇਜਿਆ ਜਾ ਰਿਹਾ ਸੇਵਾ ਤੇ ਸਿਮਰਨ ਕਰਨ ਵਾਸਤੇ, ਆ ਸਰੀਰ ਦਿੱਤਾ ਦੇਹੀ ਦਿੱਤੀ ਹੈ, ਸਵਾਸ ਦਿੱਤੇ ਨੇ ਸਾਨੂੰ ਕਾਹਦੇ ਵਾਸਤੇ, ਜਪਣ ਵਾਸਤੇ, ਪਾਤਸ਼ਾਹ ਬਾਣੀ ਚ ਐਵੇਂ ਥੋੜੋ ਕਹਿੰਦੇ ਨੇ ਦਮ ਦਮ ਸਦਾ ਸਮਾਜ ਦਾ ਦਮ ਨਾ ਬਿਰਥਾ ਜਾਏ, ਕਹਿੰਦੇ ਵੇਖੀਏ ਕਿ ਸਵਾਸ ਤੇਰਾ ਜਿਹੜਾ ਨਾ ਉਹ ਪਰਮੇਸ਼ੁਰ ਦੀ ਯਾਦ ਤੋਂ ਪਰਮੇਸ਼ੁਰ ਨੂੰ ਸਿਮਰਨ ਤੋਂ ਅਵਾਂਝਿਆ ਨਾ ਚੱਲਿਆ ਜਾਏ, ਕਿਉਂਕਿ ਮੁੜ ਕੇ ਨਹੀਂ ਉਹ ਲੱਭਣੇ, ਇਸ ਕਰਕੇ ਕਹਿੰਦੇ ਸੰਸਾਰ ਦੇ ਉੱਤੇ ਤੂੰ ਆਇਆ ਹੈ ਲਾਹਾ ਲੈਣ ਲਈ, ਪ੍ਰਾਣੀ ਤੂੰ ਆਇਆ ਲਾਹਾ ਲੈਣ, ਲੱਗਾ ਕਿ ਤੂੰ ਪਕੜੇ ਕਿ ਆਪਣੇ ਤੇ ਵੀ ਇੱਕ ਦਿਨ ਆਉਣਾ ਹੈ ਪਿਆਰਿਓ, ਸਭ ਨੇ ਇਸ ਸੰਸਾਰ ਤੋਂ ਜਾਣਾ ਹੈ, ਕਿਉਂਕਿ ਇਸ ਸੰਸਾਰ ਦੇ ਉੱਤੇ ਵੱਡੇ ਵੱਡੇ ਰਾਜੇ ਰਾਣੇ ਪੀਰ ਪਤੰਬਰ ਔਲੀਏ, ਇਹ ਉਸ ਕਰਕੇ ਮੌਤ ਜਿਹੜੀ ਹੈ ਨਾ ਉਹ ਤੇ ਅਟਲ ਹੈ, ਉਹ ਤੇ ਇੱਕ ਦਿਨ ਆ ਕੇ ਰਹਿਣੀ ਹੈ, ਅਸੀਂ ਆਪਣਾ ਜੀਵਨ ਜਿਹੜਾ ਜੀਵਨ ਸਾਨੂੰ ਪਰਮੇਸ਼ੁਰ ਨੇ ਦਿੱਤਾ ਹੈ ਇਹਨੂੰ ਸਫਲ ਕਰਨ ਦਾ ਹੈ, ਸਫਲ ਕਰਕੇ ਜਾਂਦਾ ਹੈ ਉਹ ਸੰਸਾਰ ਤੇ ਵੀ ਪ੍ਰਵਾਨ ਹੈ, ਇਸ ਲੋਕ ਵਿੱਚ ਵੀ ਉਹਨਾਂ ਨੂੰ ਭਲਾ ਕਿਹਾ ਜਾਂਦਾ ਹੈ ਤੇ ਪਰਲੋਕ ਵਿੱਚ ਵੀ ਉਹਨਾਂ ਨੂੰ ਸਵਾਗਤ ਕੀਤਾ ਜਾਂਦਾ ਹੈ, ਉਹਨਾਂ ਦਾ ਉਹਨਾਂ ਨੂੰ ਚੰਗੇ ਕਿਹਾ ਜਾਂਦਾ, ਉਹਨਾਂ ਨੂੰ ਸੁਖ ਕਿਹਾ, ਪਾਤਸ਼ਾਹ ਦੀ ਬਖਸ਼ਿਸ਼ ਕਰ ਰਹੇ ਨੇ ਕਿ ਪ੍ਰਾਣੀ ਉਹ ਆਇਆ ਲਾਹ ਲੈਣ, ਲਗਾ ਬਕਰੇ ਸਭ ਲੋਕ ਚੰਗੀ ਬੈਣ, ਕਹਿੰਦੇ ਕੁਆਰੀ ਵਾਲੇ ਕੰਮਾਂ ਨੂੰ ਛੱਡ ਦੇ, ਐਂ ਕਿਉਂ ਕੁਆਰੀ ਵਾਲੇ ਕੰਮਾਂ ਤੇ ਪਿਆਰ, ਤੇਰੇ ਜੀਵਨ ਦੀ ਜਿਹੜੀ ਆ ਛੋਟੀ ਜੀ ਰਾਤ ਹੈ ਨਾ, ਛੋਟੀ ਜੀ ਰਾਤ ਇਹ ਤੇ ਮੁੱਕਦੀ ਜਾ ਰਹੀ ਹੈ, ਬੀਤਦੀ ਜਾ ਰਹੀ ਹੈ, ਦਿਨ ਤੋਂ ਪਹਿਰ ਪਹਿਰ ਤੇ ਘੜੀਆਂ ਆਮ ਘਟੈ ਤਨ ਸ਼ੀਜੈ, ਜਿਹੜਾ ਤਨ ਜਿਹੜਾ ਨਾ ਛਿਦਕਾ ਜਾ ਰਿਹਾ, ਜਿਹੜੀਆਂ ਹੱਡੀਆਂ ਦੇ ਨਾ ਮਾਸ ਨੂੰ ਫੈਲਦੀਆਂ ਜਾ ਰਹੀਆਂ ਨੇ, ਤੂੰ ਕਹਿੰਦਾ ਹੈ ਨਾ ਤਾਂ ਸੋਹਣਾ ਬੜਾ, ਤਨ ਸ਼ੀਜੈ ਕਾਲ ਅਹੇਰੀ ਫਿਰੈ ਵਧਕ ਜੋ ਕਹੋ ਕਮਲ, ਬਿਧਕੀਜੈ ਫਿਰ ਤੇਰਾ ਚਾਰਾ ਕਿਉਂ ਨਹੀਂ ਚੱਲਣਾ, ਜਦੋਂ ਬੁਢੇਪਾ ਆ ਗਿਆ ਨਾ, ਦੇਖੋ ਪਿਆਰਿਓ ਬੇਨਤੀ ਕਰਾਂ, ਮਨੁੱਖ ਦੀ ਇਹ ਫਿਤਰਤ ਹੈ, ਬਚਪਨ ਸੀਗਾ ਜਦੋਂ ਬਚਪਨ ਉਦੋਂ ਸੋਚਿਆ ਕਿ ਹਲੇ ਪਤਾ ਨਹੀਂ ਬਚਪਨ ਦੇ ਵਿੱਚ ਅਣਜਾਣ ਹੋਣਾ ਕਿ ਨਾਮ ਕੀ ਹੈ, ਕਿਵੇਂ ਸਿਮਰਨਾ ਹੈ, ਕਿਵੇਂ ਚਿੰਤਨ ਕਰਨਾ ਹੈ, ਪਰ ਪਿਆਰਿਓ ਜਿਹਨਾਂ 'ਤੇ ਉਹਦੀ ਮਿਹਰ ਹੋ ਜਾਂਦੀ ਹੈ, ਜਿਹਨਾਂ ਦੇ ਉੱਤੇ ਉਹਦੀ ਰਹਿਮਤ ਹੋ ਜਾਂਦੀ, ਉਹ ਤੇ ਆਉਂਦੇ ਹੀ ਉਹਦੇ ਗੁਣ ਗਾਉਂਦੇ ਨੇ ਅਤੇ ਜਾਂਦੇ ਵੀ ਉਹਦੇ ਗੁਣ ਗਾਉਂਦੇ ਨੇ, ਉਹ ਬਚਪਨ ਵਿੱਚ ਹੀ ਜਪਣ ਲੱਗ ਜਾਂਦੇ ਨੇ, ਪਰ ਸਾਡੀ ਇਹ ਸੋਚ ਹੈ ਕਿ ਬਚਪਨ ਜਿਹੜਾ ਸੀ ਉਹ ਅਣਜਾਣਪੁਣੇ 'ਚ ਹੀ ਗਵਾ ਦਿੱਤਾ, ਜਵਾਨੀ ਆ ਗਈ, ਜਵਾਨੀ ਦੇ ਵਿੱਚ ਸੋਚਿਆ ਕਿ ਹਲੇ ਮੌਜ ਮਸਤੀ ਦੇ ਦਿਨ ਨੇ, ਖਾਣ ਹਟਾਉਣ ਦੇ ਦਿਨ ਨੇ, ਕੋਈ ਗੱਲ ਨਹੀਂ ਬੜਾ ਸਮਾਂ ਹੈ ਬੁਢਾਪੇ 'ਚ ਜਾ ਕੇ ਜਪ ਲਵਾਂਗੇ, ਪਰ ਪਿਆਰੇ ਜਦੋਂ ਬੁਢਾਪਾ ਆਇਆ ਪਾਤਸ਼ਾਹ ਜੀ ਦੀ ਬਾਣੀ ਦਾ ਫੈਸਲਾ ਹੈ, ਚਰਨ ਸੀਸ ਕਰ ਕੰਪਣ ਲੱਗੇ, ਨੈਣੀ ਨੀਰ ਅਸਾਰ ਬਹੇ,
फिर जिहड़े पैर ने डग लगाउण लग पैंदे ने, उठदा किसी होर पासे आ जांदे किसी होर पासे, हत्थ खिलण लग पैंदे ने, नेत्रां दे विचों असार नीर वहिंदा है। फिर प्यारिओ फिर बाणी की पढ़ने फिर शरीर ही साथ नहीं दिंदा। इस करके पातशाह जी कहिंदे ने ये ना सोच के मैं बचपन विच हाँ जवानी विच हाँ, तू जपना शुरू कर दे क्योंकि पता नहीं कदों तैनूं सुनेहा आ जाना है, कदों उहदी चिट्ठी आ जानी है। क्योंकि प्यारिओ पातशाह बख्शिश करदे ने, जिन की जीरी दरगे पाटी तिना मरना भाई। उन्होंने फिर कोई रोक नहीं सकता, उन्होंने कोई रख नहीं सकता। प्यारिओ जिन्हां दी धोदरगाह तो चिट्ठी पार जावे ना, फिर उन्होंने रखने वाला दुनिया से कोई पैदा नहीं होया। असी वेखते हाँ डॉक्टर के हाथों में नब्जा बढ़िया रह लें, जो सह ही रुक गया प्यारिओ डॉक्टर साहब कितों पा दे। समझदार पातशाह बख्शिश करते हैं, इन्हों समझाने का जतन बड़ा करते हैं। अगे शब्द बख्शिश कर रहे हैं, कहते कुदम करे पस पंखियां दिसे ना ही काल। देखो प्यार पंछी Oh,
ਸਾਰੀ ਸੰਗਤ ਨੇ ਉਹ ਵਿਛੜੇ ਸੱਜਣ ਨੂੰ ਆਪਾਂ ਮਿਲ ਕੇ ਦੋ ਕੁ ਮਿੰਟ ਸ਼ਰਧਾ ਦੇ ਫੁੱਲ ਭੇਟ ਕਰਨੇ ਇਸ ਪਾਵਨ ਸ਼ਬਦ ਦੇ ਨਾਲ
ਸਾਧ ਸੰਗਤ ਕਿਤਨੀ ਸੇਵਾ ਪ੍ਰਵਾਨ ਕਰਾਂ, ਕੀਰਤਨ ਕਰਦਿਆਂ ਤੋਂ ਬਾਅਦ ਉਹਨਾਂ ਨੂੰ ਚਲੋ ਬਖਸ਼ਿਸ਼ ਕਰਾਂ, ਗੁਰੂ ਪਾਤਸ਼ਾਹ ਜੀ ਦੀ ਰਹਿਮਤ ਕਰਨ, ਬਖਸ਼ਿਸ਼ ਕਰਨ, ਸਾਡੇ ਸਨਮਾਨ ਕਰੋ। ਸਰਕਾਰ ਦਾ ਬਾਪੂ ਜੀ ਸਰਦਾਰ ਜਗਤਾਰ ਸਿੰਘ ਜੀ, ਜਥੇਦਾਰ ਜਗਤਾਰ ਸਿੰਘ ਜੀ, ਇਹਨਾਂ ਦੀ ਸ਼੍ਰੀ ਰੂਹ ਨੂੰ ਪਾਤਸ਼ਾਹ ਜੀ ਆਪਣੇ ਚਰਨ ਕਮਲਾਂ ਦੇ ਵਿੱਚ ਨਿਵਾਸ ਬਖਸ਼ਿਸ਼ ਕਰਕੇ ਸਾਨੂੰ ਸਾਰਿਆਂ ਨੂੰ ਸਤਿਗੁਰੂ ਦੀ ਭਾਵਨਾ ਮੰਨਣ ਦਾ ਬਲ ਅਤੇ ਸਮਰੱਥਾ ਬਖਸ਼ਿਸ਼ ਕਰਨ। ਗੁਰੂ ਸਾਹਿਬ ਦੀ ਕਿਰਪਾ ਕਰਨ, ਪਰਿਵਾਰ ਦੇ ਵਿੱਚ ਆਉਣ ਵਾਲੇ ਸਮੇਂ ਖੁਸ਼ੀਆਂ ਦੇ ਖੇੜਿਆਂ ਨੂੰ ਬਖਸ਼ਿਸ਼ ਕਰਨ, ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ, ਪ੍ਰੇਮ ਪਿਆਰ, ਇਤਫਾਕ, ਸਿੱਖੀ ਵਾਲੇ ਜੀਵਨ, ਚੜ੍ਹਦੀਆਂ ਕਲਾ ਵਾਲੇ ਜੀਵਨ ਬਖਸ਼ਿਸ਼ ਕਰਕੇ ਦਰੋਂ ਕਰੋ। ਇਸੇ ਤਰ੍ਹਾਂ ਪਾਤਸ਼ਾਹ ਜੀ ਆਪਣੇ ਦਰੋਂ ਕਰੋ ਨਿਵਾਜ ਕਰ, ਖੁਸ਼ੀਆਂ ਦੇ ਖੇੜਿਆਂ ਦੇ ਨਾਲ ਇਹ ਅਰਦਾਸ ਬੇਨਤੀ ਕਰਦੇ ਹੋਏ ਦਾਸ ਤੁਮਾਂ ਦੀ ਜਾਂਚ ਕਰੇ ਜੀ। ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਤੇ ਅੱਗੇ ਤੋਂ
ਸੁਭਾਗੇ ਸਮੇਂ ਬਖਸ਼ੇ ਕਰਨੇ ਪਰਿਵਾਰ ਨੂੰ ਚੜ੍ਹਦੀ ਕਲਾ ਤੰਦਰੁਸਤੀਆਂ ਬਖਸ਼ੇ ਕਰਨੀਆਂ ਸੱਚੇ ਪਾਤਸ਼ਾਹ ਜੀਓ ਭੋਗ ਦੇ ਸਮੇਂ ਜੋ ਵੀ ਸੰਗਤਾਂ ਹਾਜ਼ਰੀਆਂ ਸਭਨਾਂ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰ ਲੈਣੀਆਂ ਤਿਲ ਫੁੱਲ ਭੇਟਾਵਾਂ ਦਰ ਪ੍ਰਵਾਨ ਕਰਨੀਆਂ ਬਿਨਾਂ ਪਰਿਆਤ ਰੱਖਣੇ ਸੱਚੇ ਪਾਤਸ਼ਾਹ ਜੀਓ ਸੇਵਕ ਪਰਿਵਾਰ ਵੱਲੋਂ ਗੁਰਦੁਆਰਾ ਸ੍ਰੀ ਰਬਾਬ ਸਰ ਵਿਖੇ ਸੱਚੇ ਪਾਤਸ਼ਾਹ ਜੀਓ ਇੱਕ ਏਸੀ ਦੀ ਸੇਵਾ ਹੋਈ ਹੈ ਆਰਜੀ ਸੇਵਾ ਦਰ ਪ੍ਰਵਾਨ ਕਰ ਲੈਣੀ ਚੜ੍ਹਦੀ ਕਲਾ ਨਾਮਦਾਨ ਬਖਸ਼ ਕਰਨਾ ਸੇਵਕਾਂ ਦੀ ਸੇਵਾ ਲੇਖੇ ਚਲਾਉਣੀ ਸੱਚੇ ਪਾਤਸ਼ਾਹ ਜੀ ਆਪ ਜੀਓ ਕਰੋ ਕਿਰਪਾ ਪਾਵਨ ਪਵਿੱਤਰ ਹੁਕਮਨਾਮੇ ਬਖਸ਼ ਕਰਕੇ ਸੰਗਤਾਂ ਨੂੰ ਕਰਤਾਰਤ ਕਰੋ ਨਿਹਾਲ ਕਰੋ ਹੁਕਮਨਾਮੇ ਤੇ ਚੱਲਣ ਦੀ ਸਮਰੱਥਾ ਬਖਸ਼ੋ ਜੇ ਸੇ ਪਿਆਰੇ ਮੇਲ ਜਿਨਾ ਮਿਲਿਆ ਆਪ ਜੀ ਦਾ ਨਾਮ ਚਿਤਿਆਵੇ ਨਾਨਕ ਨਾਮ ਚੜ੍ਹਦੀ ਕਲਾ ਸਤਨਾਮ ਸ੍ਰੀ ਵਾਹਿਗੁਰੂ ਜੀ ਅੰਤਮ ਅਰਦਾਸ ਦੇ ਸਮੇਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਆਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਆਪਾਂ ਸਾਰਿਆਂ ਨੂੰ ਭਲੀ ਭਾਂਤ ਪਤਾ ਹੈ
ਤੇ ਸਾਡੇ ਸਤਿਕਾਰਯੋਗ ਚਾਚਾ ਜੀ ਜਥੇਦਾਰ ਸਰਦਾਰ ਜਗਤਾਰ ਸਿੰਘ ਜੀ ਕੁਝ ਦਿਨ ਪਹਿਲਾਂ ਆਪਾਂ ਸਾਰਿਆਂ ਨੂੰ ਸਦੀਵੀ ਵਿਛੋੜਾ ਦੇ ਕੇ ਗੁਰੂ ਚਰਨਾਂ ਵਿੱਚ ਜਾ ਵਿਰਾਜੇ ਹਨ। ਜੇ ਉਹਨਾਂ ਦੀ ਸ਼ਖਸੀਅਤ ਬਾਰੇ ਜਾਣਿਆ ਜਾਵੇ ਬਹੁਤ ਹੀ ਮਿੱਠ ਬੋਲੜੇ ਤੇ ਠੰਡੇ ਧੀਰੇ ਤੇ ਪਿਆਰ ਵਾਲੇ ਇਨਸਾਨ ਸਨ। ਉਹਨਾਂ ਨੇ ਸਾਰਾ ਜੀਵਨ ਗੁਰੂ ਮਹਾਰਾਜ ਦੀ ਬਾਣੀ ਦਾ ਨਿਤਨੇਮ ਨਹੀਂ ਛੱਡਿਆ ਔਰ ਇੰਨੇ ਵੱਡੇ ਹੌਸਲੇ ਵਾਲੇ ਸਨ ਕਿ ਬਹੁਤ ਮਾੜੇ ਸਮੇਂ ਵਿੱਚੋਂ ਦੀ ਪਰਿਵਾਰ ਗੁਜ਼ਰਿਆ ਤੇ ਸਾਰੇ ਪਰਿਵਾਰ ਨੂੰ ਬਹੁਤ ਵੱਡਾ ਹੌਸਲਾ ਦੇ ਕੇ ਉਹਨਾਂ ਨੇ ਰੱਖਿਆ। ਕਿਸੇ ਗੱਲ ਦੀ ਉਹਨਾਂ ਨਹੀਂ ਆਉਣ ਦਿੱਤੀ। ਮੈਨੂੰ ਇਹ ਵੀ ਕਹਿਣ ਵਿੱਚ ਕੋਈ ਅਦਕਤ ਨਹੀਂ ਕਿ ਜੇ ਸਾਡੇ ਚਾਚਾ ਜੀ ਜਗਤਾਰ ਸਿੰਘ ਕਿੰਨੇ ਸ਼ਾਂਤ ਸੁਭਾਅ ਵਾਲੇ ਨਾ ਹੁੰਦੇ ਤੇ ਜਿਹੋ ਜਿਹੇ ਸਮੇਂ ਵਿੱਚ ਇਹ ਪਰਿਵਾਰ ਗੁਜ਼ਰਿਆ ਹੋ ਸਕਦਾ ਇਸ ਪਰਿਵਾਰ ਦਾ ਨਾਮੋ ਨਿਸ਼ਾਨ ਨਾ ਰਹੇ। ਕੋਈ ਵੀ ਕਿਸੇ ਕਿਸਮ ਦੀ ਮੁਸ਼ਕਲ ਆਈ ਆ ਆਪਦੇ ਪਰਿਵਾਰ ਨੂੰ ਅੰਦਰ ਵਾੜ ਕੇ ਪਿਆਰ ਦੇ ਨਾਲ ਸਮਝਾਉਣਾ ਕੀਤਾ ਕਿ ਘੂਰਿਆ ਵੀ ਤੇ ਸਾਨੂੰ ਘੂਰਿਆ ਹੋ ਕਿਸੇ ਵਿਰੋਧੀ ਨੂੰ ਨਹੀਂ ਘੂਰਿਆ। ਇੱਥੋਂ ਤੱਕ ਉਹਨਾਂ ਨੇ ਬਜਰ ਸਾਨੂੰ ਕਹਿਣੇ ਕਿ ਪੁੱਤਰ ਸਮਾਂ ਬੜਾ ਮਾੜਾ ਅੰਦਰ ਵੜ ਕੇ ਦਿਨ ਕੱਟ ਜੇ ਕੋਈ ਤੁਹਾਨੂੰ ਵੱਧ ਵੀ ਬੋਲ ਗਿਆ ਤੇ ਉਹਦੇ ਗਾੜੀ ਹੱਥ ਜੋੜ ਦੇਣੇ ਵੀ ਪਿਆਰ ਤੋਂ ਵੱਡਾ ਸੀ ਤੇ ਤੁਹਾਨੂੰ ਮਾੜੇ ਹੀ ਤੇਰਾ ਮੁਕਾਬਲਾ ਨਹੀਂ ਕਰ ਸਕਦਾ। ਬਹੁਤ ਜ਼ਿਆਦਾ ਇਸ ਪਰਿਵਾਰ ਨੂੰ ਸਾਡੇ ਚਾਚਾ ਜੀ ਦੀ ਦੇਣ ਰਹੀ ਆ। ਸੋ ਇਹੋ ਜਿਹੇ ਇਨਸਾਨ ਪਰਿਵਾਰਾਂ ਦੇ ਵਿੱਚ ਬਹੁਤ ਘੱਟ ਹੋਇਆ ਕਰਦੇ ਨੇ। ਕਈ ਪਰਿਵਾਰ ਇਹੋ ਜਿਹੇ ਇਨਸਾਨ ਵੀ ਵੇਖੇ ਨੇ ਜੋ ਆਪਣੇ ਪਰਿਵਾਰ ਨੂੰ ਆਪਦੇ ਹੱਥੀ ਲਾਂਬੂ ਲਾਉਣ ਦੀ ਕੋਸ਼ਿਸ਼ ਕਰਦੇ। ਇਹ ਚਾਚੇ ਸਾਡੇ ਦਾ ਬਾਲ ਪਰਿਵਾਰ ਬਹੁਤ ਸਤਿਗੁਰ ਦੀ ਕਿਰਪਾ ਦੇ ਨਾਲ ਵਧਿਆ ਫੁੱਲਿਆ। ਸੰਤ ਬਾਬਾ ਤਾਰਾ ਸਿੰਘ ਜੀ, ਮਹਾਰਾਜ ਬਾਬਾ ਭੋਲਾ ਸਿੰਘ ਜੀ, ਸੰਤ ਬਾਬਾ ਸੁਰਪੂਰਨ ਸਿੰਘ ਹੋਈ ਮਲਪੁਰ ਵਾਲੇ, ਬਾਬਾ ਸਰਵਨ ਸਿੰਘ ਹੋਣਾ ਦਾ ਆਸ਼ੀਰਵਾਦ ਦਾ ਸਦਕਾ ਇਸ ਪਰਿਵਾਰ ਨੇ ਬਹੁਤ ਵੱਡੀਆਂ ਪਲਾਂਘਾਂ ਪੱਟੀਆਂ। ਸਾਡਾ ਵੀਰ ਸੁਖਚੈਨ ਸਿੰਘ ਜੋ ਜਰਮਨ ਦੇ ਵਿੱਚ ਸੈਟਲ ਹੈ, ਉਹ ਪਿੱਛੇ ਜਿਹੇ ਇੱਕ ਹਾਦਸਾ ਹੋ ਗਿਆ, ਸਾਡੇ ਵੀਰ ਕੁਲਦੀਪ ਸਿੰਘ ਐਕਸਪਾਇਰ ਹੋ ਗਿਆ ਸੀਗਾ। ਉਹਨਾਂ ਦੇ ਬੇਟੇ ਛੋਟੇ ਛੋਟੇ ਸੀ ਅਤੇ ਪਰਿਵਾਰ ਦੇ ਮਨ ਚਾਹੁੰਦੇ ਵੀ ਬੱਚੇ ਛੋਟੇ, ਪਰਿਵਾਰ ਕੀ ਕਰੂਗਾ। ਸਦਕੇ ਜਾਈ ਉਸ ਵੀਰ ਦੇ ਉਸਦੇ ਦੋਨੇ ਬੱਚੇ ਇੰਗਲੈਂਡ ਲਿਜਾ ਕੇ ਜਾਂ ਸਾਲ ਡੇਢ ਸਾਲ ਦੇ ਵਿੱਚ ਪੱਕੇ ਕਰਾ ਕੇ ਅਤੇ ਨਾਲ ਹੀ ਆਉਣ ਲੱਗਾ ਜੀ। ਉਹ ਸ਼ਾਬਾਸ਼ ਹੋਏ ਉਸ ਵੀਰ ਦੇ। ਦੂਸਰਾ ਵੀਰ ਸਾਡਾ ਇੰਗਲੈਂਡ, ਪੱਕਾ ਪੂਰੀ ਫੈਮਿਲੀ ਉੱਥੇ ਪੱਕੀ ਆਊਗੀ। ਰਣਜੀਤ ਸਿੰਘ ਦਾ ਬੇਟਾ ਇੱਕ ਕਨੇਡਾ ਦੇ ਵਿੱਚ ਹੈ। ਸੋ ਮੁਬਾਰਕ ਹੈ ਇਹਨਾਂ ਵੀਰਾਂ ਨੂੰ ਜਿਨ੍ਹਾਂ ਜਿੱਥੇ ਮਾਂ ਪਿਓ ਦਾ ਨਾਂ ਰੋਸ਼ਨ ਕੀਤਾ ਉੱਥੇ ਸਾਡੇ ਪਿੱਠੀ ਪਿੰਡ ਨੂੰ, ਨਗਰ ਨੂੰ ਵੀ ਚਾਰ ਚੰਦ ਲਾਉਣ ਦੇ ਵਿੱਚ ਕੋਈ ਕਦਰ ਨਹੀਂ ਛੱਡੀ। ਸਾਡਾ ਵੀਰ ਅੰਮ੍ਰਿਤਪਾਲ ਜੋ ਅਮਰੀਕਾ ਦੇ ਵਿੱਚ, ਸੁਰਜੀਤ ਸਿੰਘ ਪੂਰਾ ਪਰਿਵਾਰ ਉਹ ਵੀ ਸੈਟਲ ਹੈ। ਗੁਰੂ ਮਹਾਰਾਜ ਦੀ ਕਿਰਪਾ, ਸਤਨਾਮ ਸਿੰਘ ਬੇਟਾ ਮੇਰਾ ਉਹ ਵੀ ਅਮਰੀਕਾ 'ਚ ਹੈ। ਸੋ ਸਤਿਗੁਰਾਂ ਦੀ ਕਿਰਪਾ, ਸੰਤਾਂ ਮਹਾਂਪੁਰਖਾਂ ਦੇ ਆਸ਼ੀਰਵਾਦ ਨਾਲ ਹੀ ਇਹ ਪਰਿਵਾਰ ਜਿੰਨਾ ਵਧੀਆ ਫੁੱਲਿਆ। ਸੋ ਮੈਂ ਬੇਨਤੀ ਕਰਾਂਗਾ, ਸਮਾਂ ਥੋੜ੍ਹਾ ਗਰਮੀ ਦਾ ਟਾਈਮ ਹੈ, ਜੇਕਰ ਤਾਂ ਬੁਲਾਰੇ ਕਾਫੀ ਆਏ ਨੇ ਕਿ ਬੁਲਾਰਿਆਂ ਨੂੰ ਬੁਲਾਇਆ ਜਾਵੇ। ਪਰ ਮੈਂ ਬੇਨਤੀ ਕਰੂੰਗਾ, ਖੁਦਾ ਗੁਰਜੰਟ ਸਿੰਘ ਆਲੀ, ਸਾਬਕਾ ਵਾਈਸ ਚੇਅਰਮੈਨ ਮਾਰਕੀਟ ਕਮੇਟੀ, ਉਹਨਾਂ ਨੂੰ ਬੇਨਤੀ ਕਰੂੰਗਾ ਕਿ ਘੱਟ ਤੋਂ ਘੱਟ ਸਮੇਂ ਦੇ ਵਿੱਚ, ਗਰਮੀ ਬਹੁਤ ਜ਼ਿਆਦਾ
ਜੀ ਤਾਂ ਕਰਦਾ ਵੀ ਜਿੰਨੇ ਬਦਾਰੇ ਆਏ ਸਾਰੇ ਵੀਰਾਂ ਨੂੰ ਬੁਲਾਈਏ ਪਰ ਸਮਾਂ ਯਾਦ ਨੇ ਚੰਦਾ ਮਾਫੀ ਚਾਹੁੰਦੇ ਪਰ ਸੋਲੋ ਵਿੱਚ ਲੈ ਕੇ ਖੰਡਪੁਰ ਸਾਹਿਬ ਦੇ ਭੋਗ ਪਵਾਏ ਉਪਰੰਤ ਕਥਾ ਕੀਰਤਨ ਦੀ ਸੰਗਤਾਂ ਨਾਲ ਸਾਂਝ ਪਾਈ ਆ ਜੋ ਆਪ ਜੀ ਦੇ ਨਾਲ ਫਤਿਹ ਦੀ ਸਾਂਝ ਪਾਉਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜਿਸ ਤਰ੍ਹਾਂ ਸਾਡੇ ਵੀਰ ਸਟੇਜ ਸਕੱਤਰ ਜੀ ਨੇ ਦੱਸਿਆ ਇਹ ਸ਼ਖਸੀਅਤ ਬਾਰੇ ਸ਼ਬਦਾਂ ਨਾਲ ਬਿਆਨ ਨਹੀਂ ਕੀਤਾ ਜਾ ਸਕਦਾ ਸਾਡੇ ਸਤਿਕਾਰਯੋਗ ਚਾਚਾ ਜੀ ਬਹੁਤ ਹੀ ਉੱਚ ਪਾਏ ਦੀ ਸ਼ਖਸੀਅਤ ਦੇ ਮਾਲਕ ਸੀ ਅਤੇ ਇਸ ਇਲਾਕੇ ਵਿੱਚ ਬੜੇ ਵਧੀਆ ਪੰਚਾਇਤੀ ਦੇ ਤੌਰ 'ਤੇ ਜਾਣੇ ਜਾਂਦੇ ਸੀ ਹਰ ਇੱਕ ਗੱਲ ਨੂੰ ਬੜੇ ਤਰੀਕੇ ਨਾਲ ਸਮਝਾਉਣਾ ਅਤੇ ਹਰ ਇੱਕ ਨੂੰ ਆਪਣਾ ਨਾਮ ਲੈਣਾ ਇਹਨਾਂ ਦੇ ਵਿੱਚ ਇੱਕ ਬਹੁਤ ਵੱਡਾ ਗੁਣ ਸੀ ਸੋ ਗੁਰੂ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਕੋਈ ਕੰਪੂ ਪ੍ਰਿੰਸ ਨਹੀਂ ਕੀਤਾ ਜਾ ਸਕਦਾ ਸਿਰਫ ਅਤੇ ਸਿਰਫ ਅਰਦਾਸ ਬੇਨਤੀ ਕੀਤੀ ਜਾ ਸਕਦੀ ਹੈ ਸੰਬਤ ਸਾਹਾ ਲਿਖਿਆ ਮਿਲ ਕਰ ਪਾਓ ਦੇਲ ਦੇ ਸਜਣ ਸਿਸਤਰੀਆਂ ਜੋ ਹੋਵੇ ਸਾਹਿਬ ਤੋਂ ਮਿਲ ਵਾਹਿਗੁਰੂ ਕਿਰਪਾ ਕਰਿਓ ਤਰਸ ਕਰਿਓ ਰਹਿਮਤ ਕਰਿਓ ਅੱਗੇ ਦੇ ਪਰਿਵਾਰ 'ਤੇ ਖੁਸ਼ੀਆਂ ਖੇੜਾ ਬਖਸ਼ਣਾ ਮਹਾਰਾਜ ਸੱਚੇ ਪਾਤਸ਼ਾਹ ਪਰਿਵਾਰ 'ਤੇ ਰਹਿਮਤ ਕਰਨੀ ਅਤੇ ਸਾਡੇ ਸਤਿਕਾਰਯੋਗ ਚਾਚਾ ਜੀ ਨੂੰ ਆਪਣੇ ਚਰਨਾਂ 'ਚ ਮਾਲ ਬਖਸ਼ਣਾ ਪਿੱਛੇ ਦੋਸਤਾਂ ਮਿੱਤਰਾਂ ਸਨੇਹਾਂ ਸੱਜਣਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਮੈਂ ਮਾਫੀ ਚਾਹੁੰਦਾ ਇਹ ਸਤਿਕਾਰਯੋਗ ਵੀਰ ਜੀ ਸਾਡੇ ਕੋਲ ਕੀਮਤੀ ਸਮਾਂ ਕੱਢ ਕੇ ਪਹੁੰਚੇ ਨੇ ਸਰਦਾਰ ਹਰਦੀਪ ਸਿੰਘ ਜੀ ਮਜਾਦਪੁਰ ਤਾਰਾ ਸਿੰਘ ਭਿੰਡਰ ਸਰੂਪ ਸਿੰਘ ਧਰਵਾਣਾ ਅਲੋਕ ਸਿੰਘ ਸਰਪੰਚ ਸਰਦਾਰ ਰਜਿੰਦਰ ਸਿੰਘ ਜੀ ਰੱਤਾਖੇੜ ਜਗੀਰ ਸਿੰਘ ਚੇਅਰਮੈਨ ਮਾਰਕੀਟ ਕਮੇਟੀ ਮੱਲਾਂਵਾਲਾ ਜੀ ਸਰਦਾਰ ਸੁਖਵਿੰਦਰ ਸਿੰਘ ਮੱਲਾਂਵਾਲਾ ਰਜਿੰਦਰ ਸਿੰਘ ਕਟੀਆ ਸਰਦਾਰ ਬਲਦੇਵ ਸਿੰਘ ਖੁਰਦਾ ਰਜਿੰਦਰ ਸਿੰਘ ਸੀਰਾ ਜੋਗਿੰਦਰ ਸਿੰਘ ਜੀ ਆਹਲੀ ਸੁੱਚਾ ਸਿੰਘ ਸ਼ਿਕਾਰਪੁਰ ਸਰਦਾਰ ਰਣਜੀਤ ਸਿੰਘ ਮੈਂ ਬੇਨਤੀ ਕਰੂੰਗਾ ਮਾਤ ਗੁਰਦੇਵ ਸਿੰਘ ਜੀ ਨੂੰ ਉਹ 2 ਮਿੰਟ ਵਾਸਤੇ ਚਾਚਾ ਜਗਤਾਰ ਸਿੰਘ ਜੀ ਨੂੰ ਸ਼ਰਧਾ ਅਤੇ ਫੁੱਲ ਭੇਟ ਕਰਨ ਮਾਤ ਗੁਰਦੇਵ ਸਿੰਘ ਜੀ ਚੇਅਰਮੈਨ ਵਾਈਸ ਚੇਅਰਮੈਨ ਜ਼ਿਲ੍ਹਾ ਪ੍ਰੀਸ਼ਦ ਪਵਿੱਤਰ ਹਜ਼ੂਰੀ ਵਿੱਚ ਬਰਾਜਮਾ ਸੰਗਤ ਦੇ ਰੂਪ ਵਿੱਚ ਮਹਾਂਪੁਰਸ਼ ਬਾਬਾ ਗੁਰਦਾਸ ਸਿੰਘ ਜੀ ਸਰਵਣ ਸਿੰਘ ਜੀ ਗਿਆਨ ਸਿੰਘ ਜੀ ਅਤੇ ਪੰਥ ਦੇ ਮਹਿਰਾਜ ਅਸਤੀ ਮਾਨਯੋਗ ਡਾਕਟਰ ਸਿਦਰਜੀਤ ਕੌਰ ਜੀ ਸਾਬਕਾ ਵਜ਼ੀਰ ਖਜ਼ਾਨਾ ਬਹੁਤ ਹੀ ਸਤਿਕਾਰਯੋਗ ਭੈਣੋ ਭਰਾਵੋ ਆਓ ਫਤਿਹ ਅਰਜ਼ ਕਰਾਂ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਮੇਰੇ ਕਪੂਰ ਸੰਧੂ ਸਾਹਿਬ ਨੇ ਟਿੱਬੀ ਸਾਹਿਬ ਜੀ ਨੇ ਜਥੇਦਾਰ ਜਗਤਾਰ ਸਿੰਘ ਜੀ ਹੋਰਾਂ ਨੂੰ ਸ਼ਰਧਾ ਦੇ ਫੁੱਲ ਭੇਟ ਕੀਤੇ ਹੈ ਆਪਾਂ ਸਾਰੇ ਹੀ ਉਸ ਮਹਾਨ ਸ਼ਖਸੀਅਤ ਨੂੰ ਅੱਜ ਸ਼ਰਧਾ ਦੇ ਫੁੱਲ ਭੇਟ ਕਰਨਾ ਹੈ ਜਿਹੜੇ ਸਾਨੂੰ ਸਾਰਿਆਂ ਨੂੰ ਕੁਝ ਦਿਨ ਪਹਿਲਾਂ ਵਿਛੋੜਾ ਦੇ ਜਥੇਦਾਰ ਜਗਤਾਰ ਸਿੰਘ ਜੀ ਬਾਰੇ ਕਾਫੀ ਕੁਝ ਕਿਹਾ ਗਿਆ ਕਿ ਉਹਨਾਂ ਨੇ ਇਸ ਨਗਰ ਦੇ ਬਤੌਰ ਸਰਪੰਚ ਵੀ ਸੇਵਾ ਕੀਤੀ ਆਪਣੇ ਬੱਚਿਆਂ ਨੂੰ ਵਧੀਆ ਤਾਲੀਮ ਦਿੱਤੀ ਹੈ ਆਪਣੇ ਭਰਾਵਾਂ ਨੂੰ ਆਪਣੇ ਭਤੀਜਿਆਂ ਨੂੰ ਚੰਗੀ ਸ਼ਿਕਸ਼ਾ ਦੇ ਕੇ ਸਮਾਜ ਵਿੱਚ ਗੁਜ਼ਰਨ ਦੀ ਜਾਚ ਸਿਖਾਈ ਹੈ ਅਤੇ ਇਸੇ ਦੀ ਵਜ੍ਹਾ ਹੈ ਅੱਜ ਇਹ ਸਾਰਾ ਪਰਿਵਾਰ ਜਿੱਥੇ ਆਰਥਿਕ ਤੌਰ 'ਤੇ ਅੱਗੇ ਹੈ ਰਾਜਨੀਤਿਕ ਤੌਰ 'ਤੇ ਅੱਗੇ ਹੈ ਧਾਰਮਿਕ ਤੌਰ 'ਤੇ ਅੱਗੇ ਹੈ
ਕਿਹਦੀ ਵਜ੍ਹਾ ਇਹੋ ਜਿਹੇ ਇਨਸਾਨ ਹੈ ਜਥੇਦਾਰ ਜਗਤਾਰ ਸਿੰਘ ਜੀ ਦਾ, ਜਿਨ੍ਹਾਂ ਨੇ ਆਪਣੇ ਪਰਿਵਾਰ ਨੂੰ ਬੰਨ ਕੇ ਰੱਖਿਆ, ਚੰਗੀਆਂ ਗੱਲਾਂ ਦੱਸੀਆਂ, ਹਰ ਮੋੜ ਤੇ ਅਗਵਾਈ ਦਿੱਤੀ ਹੈ। ਇਸੇ ਕਰਕੇ ਅੱਜ ਇਹ ਪਰਿਵਾਰ ਬੁਲੰਦੀਆਂ ਨੂੰ ਛੋਹ ਰਿਹਾ। ਸੋ ਬਾਪ ਬਾਰੇ ਕਿਸੇ ਬਹੁਤ ਹੀ ਵਿਦਵਾਨ ਨੇ ਲਿਖਿਆ ਕਿ ਬਾਪ ਇੱਕ ਅਜਿਹਾ ਸ਼ਾਹ ਹੁੰਦਾ ਹੈ ਜਿਹੜਾ ਆਪਣੇ ਬੱਚਿਆਂ ਨੂੰ ਪ੍ਰਿੰਸੀਪਲ ਤੇ ਦਿੰਦਾ ਹੀ ਹੈ, ਮੂਲ ਧੰਮ ਤੇ ਦਿੰਦਾ ਹੀ ਹੈ। ਉਹਦੇ ਬਦਲ ਵਿੱਚ ਨਾ ਤਾਂ ਮੂਲ ਧੰਮ ਵਾਪਸ ਲੈਂਦਾ ਹੈ, ਨਾ ਸਧਾਰਨ ਵਿਆਜ ਵਾਪਸ ਲੈਂਦਾ, ਨਾ ਪੈਨਲਟੀ ਵਿਆਜ ਵਾਪਸ ਲੈਂਦਾ, ਤੇ ਉਹ ਆਪਣੇ ਬੱਚਿਆਂ ਨੂੰ ਦਿੰਦਾ ਹੀ ਦਿੰਦਾ। ਸੋ ਇਸ ਤਰ੍ਹਾਂ ਦੀ ਸ਼ਖਸੀਅਤ ਸੀ ਸਰਦਾਰ ਜਗਤਾਰ ਸਿੰਘ ਜੀ। ਮੈਂ ਜ਼ਿਆਦਾ ਵਕਤ ਨਾ ਲਵਾਂ, ਗਰਮੀ ਦਾ ਮੌਸਮ ਹੈ, ਇਹੋ ਜਿਹੇ ਇਨਸਾਨ ਸਦਾ ਹੀ ਸਾਡਿਆਂ ਯਾਦਾਂ ਵਿੱਚ ਬੈਠੇ ਰਹਿੰਦੇ ਹੈ, ਕਿਤੇ ਨਹੀਂ ਜਾਂਦੇ। ਦਾਤਾ ਤੇ ਭਗਤ ਸੂਰ ਨੇ ਤਿੰਨੇ ਜਗ ਜਿਉਂਦੇ ਹੈ, ਉਹ ਹਮੇਸ਼ਾ ਸਾਡੇ ਨਾਲ, ਉਹਨਾਂ ਦੀ ਯਾਦ ਰਹਿੰਦੀ ਰਹੇਗੀ। ਮੈਂ ਮਾਨਯੋਗ ਡਾਕਟਰ ਅਪਿੰਦਰਜੀਤ ਕੌਰ ਜੀ ਉਹਨਾਂ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਕਿਉਂਕਿ ਬੀਬੀ ਜੀ ਉਹਨਾਂ ਦਾ ਇਸ ਪਰਿਵਾਰ ਦੇ ਨਾਲ ਭੈਣਾਂ ਭਰਾਵਾਂ ਵਾਲਾ ਰਿਸ਼ਤਾ ਹੈ। ਅੱਜ ਉਹਨਾਂ ਦੀ ਸ਼ਰਧਾ ਦੇ ਫੁੱਲ ਭੇਟ ਕਰਨੇ ਸਨ, ਲੇਕਿਨ ਥੋੜੀ ਤਬੀਅਤ ਠੀਕ ਨਾ ਹੋਣ ਕਰਕੇ ਮੈਂ ਉਹਨਾਂ ਵੱਲੋਂ ਉਸ ਸਤਿਕਾਰਯੋਗ ਜਥੇਦਾਰ ਦੇ, ਸਤਿਕਾਰਯੋਗ ਸਾਬਕਾ ਸਰਪੰਚ ਦੇ, ਸਤਿਕਾਰਯੋਗ ਵਧੀਆ ਇਨਸਾਨ ਦੇ ਚਰਨਾਂ ਵਿੱਚ ਸੀਸ ਮਾਰ ਕੇ ਸ਼ਰਧਾ ਦੇ ਫੁੱਲ ਭੇਟ ਕਰਦਾ। ਆਪ ਸਭ ਤੋਂ ਆਗਿਆ ਲੈਣਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੈਲੋ ਅਜੀਤ ਦੇ ਪ੍ਰੈਸ ਰਿਪੋਰਟਰ ਸ੍ਰੀ ਸੋਨੀਆ ਜੀ, ਕੋਈ ਪਹੁੰਚੇ ਨੇ ਸਰਦਾਰ ਦਰਬਾਜ ਸਿੰਘ ਜੀ, ਮਹਿੰਦਰਾ ਮਹਿੰਦਰਾ, ਬਾਬਾ ਜਯਾਤ ਸਿੰਘ ਜੀ, ਵੀਰ ਚੰਦੀਏ, ਹੋਰ ਬਹੁਤ ਸੀ ਸ਼ਖਸੀਅਤਾਂ ਇਸ ਅੰਤਿਮ ਅਰਦਾਸ ਦੇ ਵਿੱਚ ਪਹੁੰਚੀਆਂ ਨੇ। ਸੋ ਮੈਂ ਖਿਮਾ ਚਾਹੁੰਦਾ, ਸਾਰਿਆਂ ਦਾ ਨਾਂ ਨਹੀਂ ਲੈ ਸਕਦਾ। ਸੋ ਮੈਂ ਆਪਣੇ ਸਤਿਕਾਰਯੋਗ ਚਾਚਾ ਜੀ ਨੂੰ ਆਪਣਾ ਸਿਰ ਝੁਕਾ ਕੇ ਸਰਧਾ ਦੇ ਫੁੱਲ ਭੇਟ ਕਰਦਾ ਹੋਇਆ ਫਤਿਹ ਅਰਜ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਫਤਿਹ। ਮੈਂ ਬੇਨਤੀ ਕਰੂੰਗਾ ਆਪਣੇ ਛੋਟੇ ਵੀਰ ਰਣਜੀਤ ਸਿੰਘ ਜੀ ਨੂੰ, ਇਹ ਪਗੜੀ ਦੀ ਰਸਮ ਹੋਣੀ ਆ, ਮਾਮਾ ਕੁਲਵੰਤ ਸਿੰਘ ਨੂੰ ਬੇਨਤੀ ਹੈ ਕਿ ਇਹ ਪਗੜੀ ਦੀ ਰਸਮ ਜੋ ਹੈ ਉਹਨੂੰ ਅਦਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੁੜ ਕੇ ਬੇਨਤੀ ਆ ਰਿਹਾ, ਲੰਗਰ ਪ੍ਰਸ਼ਾਦਾ ਛਕੇ ਤੋਂ ਬਗੈਰ ਕਿਸੇ ਵੀ ਸੱਜਣ ਨੇ ਨਹੀਂ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਾਉਣਾ ਮਨਾਉਣਾ ਜੀ।